नवी सरकार असी बदला दी चाह ना बनाई सी पर उम्मीदा दे खरी नहीं उतरी। ये सरकार बड़ी माड़ी है। सारे कहंदे के मुख्यमंत्री भगवंत मान नहीं केजरीवाल, जो मर्जी कही जान। लाल चंद कटारू चक दी भाजपा दे वल्लों एक वीडियो भी जारी की मनजिंदर सिरसा ने कि ये बंदे नाल ये कुछ होया। जो ये तथ्य सामने आने तो जरूर मुख्यमंत्री साहब उस चीज़ से सख्त कार्रवाई जी कर। अजय इल्जाम तुहाडी पार्टी के लीडर के उत्ते क्यों लग रहे हैं कि आम आदमी पार्टी के जिहड़े लीडर शामिल हुए थे उस वेले उन्होंने चंगी तरह घोखिया नहीं गया या फिर उन्होंने कमजोरियां है? इल्जाम तो यह भी कोई भी ला सकता तो लगते ही रहते हैं। सुशील रिंकू जी वास्ते मुख्यमंत्री भगवंत मान एक साल मंग रहे हैं पर एक साल तुहाडी सरकार नूं भी हो गया, तुहानूं एक साल दोबारा क्यों मंगना पै रहा? सोशल मीडिया से कोई भी उच्ची बोल के कोई भी इदा टेबलों से हाथ मार के पट्टा से हाथ मार के कही जाए कि लाव सिंह गुगो के न्याय करता, वह मेरा मालिक जानता कि असी कि खिलाफ़ की करते हैं। सैने के सरपंच के वालों हूँ कहा जा रहा है कि उन्होंने मुअत्तल करवा दिता गया है, सीधे इल्जाम तुहाडे ते लग रहे हैं। मैं किसी को मुअत्तल कराने वाला कौन है जी? पंजाबी न्यूज़ कॉर्नर से तुहाडा स्वागत है, मैं हाँ गुरप्रीत सिंह। जलंधर जिमनी चोणों नूं लैके अखाड़ा पूरी तरह पख्या होया, आखिरी दिनों दे विच चोण प्रचार पहुँच चुका है। आम आदमी पार्टी होवे जां फिर दूजियां पार्टियां होण, सब दा पूरा जोर लग्या होया। इन्हां चोणों दे उत्ते पूरे पंजाब दे नाल नाल पूरे देश दे विच अते विदेशां दे विच रहिंदे पंजाबियां दी वी नज़र है, क्योंकि आम आदमी पार्टी दी सरकार बणी नूं लगभग एक साल हो चुका है। उस तों बाद हुण आम आदमी पार्टी इन्हां चोणों दे विच किस तरह की परफॉर्मेंस करती है, क्योंकि जलंधर के जो इम्तिहान आम आदमी पार्टी का संगरूर के हार तो बाद वड्डा इम्तिहान मनिया जा रहा है। इस मुद्दे से गलबात करने के लिए साढ़े नाल मौजूद ने लाभ सिंह उगोके जो कि विधायक ने पदौड़ा हल्के तो। लाभ जी स्वागत है। बहुत बहुत शुक्रिया जी। पंजाबी न्यूज़ कॉर्नर देखते दे, सारे दर्शकों का किवें दा माहौल तुसी देखते हो? जलंधर जिमनी चोण दे विच तुसी प्रचार कर रहे हो, की रिस्पोंस है लोगों का? देखो जी, लोगों नूं असीं मिल रहे हैं, मेरी जिहड़ी मैनूं जिम्मेवारी करतारपुर हल्के दे पिंडां दी मिली आ, डोर टू डोर कर रहे हैं, लोगों नूं मिल रहे हैं, सत्थां ते जाके पंजाब दी सरकार ने सरदार भगवंत मान जी ने जिहड़े काम एक साल दे विच करे आ वाकई लोग उस कामां नूं दी सराहता करदे आ, लोग मूहों बोलदे आ कि वाकई इह ओह सरकार है कि दूजियां सरकारां जिहड़ियां आखर ते कहिंदियां हुंदियां सी कि असीं आ करांगे, मुख्यमंत्री सरदार भगवंत मान जी ने वो सारा कुछ पहले साल दे विच करके दिखाता। किहड़े किहड़े काम तुसीं मानदे हो सरकार ने करते? सब तो पहला तो यह जी कि पंजाब का जिहड़ा पढ़िया लिखिया वर्ग है, नौजवान आ खास करके जिहड़े बड़े लंबे समय तो बेरोज़गारी की जिहड़ी मार चल रही सी, उन्हां नौजवानों के लिए 29,000 जिहड़ियां नौकरियां दे ज्वाइनिंग लैटर वो मान साहब वालों दे दिए गए। तकरीबन हर एक हफ्ते तुसीं मान लो 1,500-200 नौजवानों नूं नियुक्ति पत्र जिहड़े सीएम साहब वो दिंदे आ, पहला काम तो यह हो गया जी। दूसरी गल कि ऐतकी बार जिहड़े बिजली दे बिल आए ने वो तीसरी बार लोगों के बिजली के बिल जीरो आए ने 70-80% लोगों के, क्योंकि साडा जिहड़े साडे पिंडां दे लोक ने जां शहरां दे लोक ने वो बिजली की मार तो बड़ा दुखी से, कहीं तो यह कि 4-4 साल तो बिल पेंडिंग से, उन्होंने मीटर भी पट्टे गए थे, तो उन्होंने जोड़े लोगों ने जो बिल भी माफ़ होए तो उन्होंने बड़ी राहत की जी सांस ली कि हाँ चलो कोई साढ़े पक्ष सुन ले सोचने लिए आया। उस तो बाद कल श्री अरविंद केजरीवाल जी मुख्यमंत्री भगवंत मान जी, तुम देखा होना कि लुधियाने के 80 नवे जड़े आम आदमी क्लीनिक ने उन्हों का उद्घाटन करके गया, तो 580 जड़े ये आम आदमी क्लीनिक आ जोड़े वो लोगों को समर्पित कर दिए गए। तो उस तो बाद अपना स्पोर्ट्स के खेडा वतन पंजाब दियाँ कराइया सरकार ने, खेडा वतन पंजाब दियाँ हज़ारा जोड़े नौजवान बच्चे मुंडे कुड़ियाँ वह भाग लिया उन्होंने, तो उन्होंने जी राशि बनती सी वह भी प्रोवाइड करवाई गई। उस तो बाद जोड़े बड़ा एक परिवार के लिए चलो दुख भी होंगे कि कोई परिवार का जी चला जाता, जोड़े साढ़े शहीद फौजी होंगे ने जां साढ़े पुलिस के जवान किसी कारण करके शहीद हो जाते हैं, उन्होंने परिवारों एक एक करोड़ रुपये की जी धनराशि दिती गई है। देखो किसी जी नूं तां नहीं वापस लेके आ सकती पर उहदी कमी थोड़ी जी पूरी करन लई पैसे की बड़ी अहमियत होंगी, उन्हें अपने बच्चे पालने होंगे, अपना घर परिवार चलाना होंगे, तो वह हुण तक जिन्हें भी शहीद होए ने अपनी सरकार तो बाद तो उन्होंने घर जाके मुख्यमंत्री साहब खुद एक एक करोड़ रुपये का चेक है जोड़ा वो देंगे। उस तो बाद जिहड़ियां बच्चियां ने हुण 8वीं क्लास के चंगी पोजिशन
हासिल करिया। तो तुम देखो कि पहले मुख्यमंत्री ने कि जिन्होंने उन्होंने बच्चों बुलाया तो 24 घंटे के अंदर अंदर 51 जिहड़ा 1000 रुपया उसकी धनराशि दिती। तो पुरानिया सरकारां ने तुसी देखिया कि उन्होंने मंत्रियों ने साढ़े जिहड़ा समाज है दलित भाईचारा ज चंगे पढ़ने वाले स्टूडेंट आ जिन्होंने स्कॉलरशिप दी जाती सी उन्होंने वजीफे खा ले 200-400 करोड़ रुपया। पर यह पहला मुख्यमंत्री है कि जो बच्चों को बुला के अप्रीशिएट करता कि पुत तुसी चंगा काम करिया ते असीं तुहाडे नाल खड़े आने वाले समय च भी। सो बड़े होर बहुत सारे काम ने जिदा गन्ने का रेट आ जो 380 रुपये प्रति क्विंटल कर दिता गया। तो जिहड़ा पंजाब दे नौजवानों अगे लेके जाने के लिए जिहड़ा वो हर समय प्रेरणा देंदे रहिंदे ते इन्ना एक्टिव तरीके नाल काम कर रहे आ कि होर बहुत सारे काम आ जे आप गिणाउण लगीए तो बहुत सारे काम आ जिहड़े मुख्यमंत्री साहब ने एक जिहड़ा साल के विच करे आ। जिवें हुण कल ही परसों 4161 जिहड़े टीचर ने उन्हां दी भर्ती की प्रवानगी भी है जिहड़ी वह भी मुकम्मल करन दी जिहड़े वह कोर्ट के विचों आप जित चुके हैं तो वह भी जल्द कर रहे हैं। मतलब मुख्यमंत्री साहब इन्ने एक एक्टिव तरीके लगे हुए कि वह किसी भी तरीके नहीं चाहते कि कोई वर्ग कोई इंसान साडियां सहूलतों तो पंजाब सरकार दी सहूलतों तो वांझा रह सके रह जाए क्योंकि जो माण पंजाब के लोगों ने मुख्यमंत्री सरदार भगवंत सिंह मान जी बख्शिया वो दिन रात तत्पर ने कि असी उन्हों का माण है जिहड़ा और उन्होंने इज्जत दुगनी चौगनी करके वापस कर सके। ये तुसी कम गिणाए ने पर 1000 रुपया औरतों जो देने का ऐलान ज वादा किया गया औरत अजे भी उड़ीक रही हैं। आम आदमी पार्टी की सरकार औरतों तो वड्डी गिणती जिहड़ियां वोटां लैतियां पर तुहानूं लगता कि आम आदमी पार्टी की सरकार ने अजे जिहड़ा औरतों का वादा किया वह अजे पूरा नहीं होया। देखो जी आपां बिजली फ्री का जिहड़ा वादा वह पूरा हो गया जिहड़ा मोहल्ला किले आम आदमी क्लीनिकां का वादा वह पूरा हो गया। तो हुण जिहड़ा साडियां सत्कारयोग मावां भैणां बजुर्ग मातावां उन्हां दे नाल वादा जिहड़ा वह भी पूरा हो जूगा क्योंकि सीएम साहब ने एक चीज़ कही है कि जो असी तुहाडे नूं तुहानूं कहा कि आह आह करांगे वह तो करना ही करना वो तो वाधू भी असी करके दिखावांगे क्योंकि सानू जिहड़ा माण उन्हां लोकां ने बख्शा तो उन्हां लोकां दीआं जिहड़ियां मुश्किलां उन्हां नूं हल करना जां जिहड़े वादे असी उन्हां नाल कीते उन्हां नूं पूरा करना ये आम आदमी पार्टी की सरकार का सब तो पहला काम। एक पासे तुसीं उह जिहड़े वलंटियर बड़े लंबे समय तो तुसीं काम कर रहे सी तुहानूं टिकट दित्ती गई लोग खुश भी सी तुसीं MLA बन गए पर एक पासे सुशील रिंकू जिहड़े तुहाडे उम्मीदवार ने उन्हां नूं कांग्रेस पार्टी तो लिया के अगले दिन टिकट दित्ती जांदी है जिसका विरोध तुहाडी पार्टी के वलंटियर भी कर रहे हैं। पर तुसीं इस मसले नूं किवें देखदे हो क्योंकि वलंटियरां दे विच एक निराशगी है जिहड़ी वह दिखाई दे रही है। नहीं वलंटियर नूं असीं इत्थे जलंधर भी मिले हाँ रोड शो दे विच मीटिंगां दे विच इस तरह की कोई निराशा नहीं क्योंकि असीं जित्थों उठे हाँ सो सानू कई बार लगता हों कि यार भी ये गलत हो गया पर नहीं क्योंकि दूसरिया पार्टियां भी कुछ चंगे लोग ने जिन्हां दे नाल क्योंकि जदों असी खेडना हों साडा जिहड़ा परिवार है तो साडी टीम दे विच भी तो साडे परिवार दे विच भी नवे लोग आउंदे रहिंदे आ ते जदों वह साडे नाल मिल के काम करनगे तो साडे वॉलंटियर साथियों को पता लग जाना कि वाकई पार्टी ने कोई गलत नहीं करिया। तो वॉलंटियर साथी बहुत वधिया तरीके दे नाल कंपेन कर रहे हैं पोस्टर फ्लैक्स ला रहे मीटिंगां करा रहे आ तो लोगों नू जा के कह रहे हैं कि तुसी ऐतकी बारी झाड़ू के निशान से आम आदमी पार्टी के MP इतों जिता के भेजो ताकि एक साल के जलंधर की तो पूरे पंजाब की आवाज़ है जी विधानसभा के आप लैके जा सके। जलंधर लोग सभा की गल करते हैं तो सुशील रिंकू जी वास्ते मुख्यमंत्री भगवंत मान एक साल मंग रहे पर एक साल तुहाडी सरकार नू भी हो गया तो एक साल दोबारा क्यों मंगना पै रहा। एक साल देखो तुसी मीडिया कर्मी हो तुसी देखते हो मैं एक चीज़ कहना कि एक भी यह जहाँ फैसला जिहड़ा मान साहब ने पंजाब के लोगों के मतलब विरोध च करिया हो इस तरह का कोई फैसला नहीं पर वो ये चीज़ कह रहे हैं कि अगली जिहड़ी इलैक्शन ने उहदे तुहाडे जलंधर की आवाज़ बनने के लिए एक नुमाइंदा चाहिए जिहड़ा ये दस सके कि पिछले लोगों ने की करिया ते हुण असीं वधिया तरीके नाल की कर सकते हैं। जे गल करिए तुहाडी पार्टी दीआं नीतियां दी तां आम आदमी पार्टी भ्रिष्टाचार विरोधी नीतियां ते या फिर कह लिए भ्रिष्टाचार के खिलाफ ही अंदोलन चो निकली है पर तुहाडी पार्टी के लीडर के उत्ते लगातार समय समय से जिहड़े इहो जिहे इल्जाम लगते हैं या फिर गोल्डी कंबोज के पिता होण या फिर सिंगला साहब होण या फिर फौजा सिंह सराली की वीडियो जी आड़ियो आई सी अजे इल्जाम तुहाडी पार्टी के लीडर के उत्ते क्यों लग रहे हैं कि आम आदमी पार्टी के जिहड़े लीडर शामिल हुए सी उस वेले उन्होंने चंगी तरह घोखिया नहीं गया या फिर उन्होंने कमजोरियां हैगियां ने। नहीं देखो जी इल्जाम तो यह भी कोई भी ला सकता तो लगते ही रहेंगे ने अक्सर ही पर एक चीज़ यह है कि 70 साल तो
ਜਿਹੜਾ ਸਾਡੇ ਸਾਹਮਣੇ ਵੀ ਸਾਬਤ ਹੋ ਗਿਆ ਕਿ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਲੋਕਾਂ ਦਾ ਮਿਹਨਤ ਦਾ ਪੈਸਾ ਲੁੱਟ ਲੁੱਟ ਕੇ ਆਪਣੇ ਘਰ ਭਰ ਲਏ ਹੈ ਨਾ, ਤਾਂ ਇਹ ਇਹ ਤਾਂ ਉਹਨਾਂ ਵਿਰੋਧੀ ਪਾਰਟੀਆਂ ਕੌਣ ਇਲਜ਼ਾਮ ਲਾ ਰਿਹਾ ਜਿਨ੍ਹਾਂ ਨੇ ਤੁਹਾਡੇ ਮੁੱਖ ਮੰਤਰੀ ਨੇ ਖੁਦ ਕਾਰਵਾਈਆਂ ਵੀ ਕੀਤੀਆਂ ਨਾ ਸਿੰਗਲਾ ਸਾਹਿਬ ਨੂੰ, ਤਾਂ ਉਹਨਾਂ ਨੇ ਆਪ ਕਹਿ ਕੇ ਮੇਰੇ ਕੋਲੇ ਆ ਰਹੀ ਵੀਡੀਓ ਆ ਗਈ ਉਹਨਾਂ ਦੀ, ਜੇ ਉਹਨਾਂ ਨੇ ਕੁਝ ਕਰਿਆ ਵੀ ਹੋਣਾ ਤਾਂ ਫਿਰ ਮੁੱਖ ਮੰਤਰੀ ਸਾਹਿਬ ਨੇ ਇਮੀਡੀਏਟਲੀ ਉਹਨਾਂ ਦੇ ਅਹੁਦੇ ਤੋਂ ਬਰਖਾਸਤ ਵੀ ਕਰਿਆ ਨਾ, ਤਾਂ ਜਿਨ੍ਹਾਂ ਨੇ ਜੇ ਕੁਛ ਕਰਿਆ ਸੀ ਤਾਂ ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਵੀ ਦਿੱਤੀ ਆ। ਪਰ ਪੁਰਾਣੀਆਂ ਰਾਜਨੀਤਿਕ ਪਾਰਟੀਆਂ ਤਾਂ ਉਹ ਕੀ ਹੈ ਕਿ ਉਹਨਾਂ ਦੇ ਸਿਰ 'ਤੇ ਹੱਥ ਰੱਖ ਲੈਂਦੀਆਂ ਸੀ ਕਿ ਪੁੱਤ ਜੇ ਤੂੰ ਇੰਨਾ ਕੁ ਕਰ ਲਿਆ ਕੋਈ ਨਾ, ਇਹਦੇ 'ਚੋਂ ਇੰਨਾ ਕੁ ਮੈਨੂੰ ਕਰ ਦੇਗਾ, ਸਾਨੂੰ ਹੋਰ ਵੱਧ ਕਰ ਲਈ। ਪਰ ਮੁੱਖ ਮੰਤਰੀ ਸਾਹਿਬ ਹਮੇਸ਼ਾ ਉਹਨਾਂ ਨੇ ਇੱਕ ਚੀਜ਼ ਕੀ ਹੈ ਕਿ ਪੰਜਾਬ ਦੇ ਲੋਕਾਂ ਲਈ ਕੰਮ ਕਰਨਾ, ਪੰਜਾਬ ਦੇ ਲੋਕਾਂ ਦੇ ਲਈ ਸਮਰਪਿਤ ਹੋ ਕੇ ਕੰਮ ਕਰਨਾ। ਜਿਹੜਾ ਮਾਹੌਲ ਇੱਕ ਸਾਲ ਦੇ ਵਿੱਚ ਬਣਿਆ ਪੰਜਾਬ ਦੇ ਵਿੱਚ, ਕੁਝ ਲੋਕ ਕਹਿ ਰਹੇ ਨੇ ਕਿ ਸਭ ਤੋਂ ਮਾੜਾ ਰਾਜ ਰਿਹਾ ਇਸ ਸਰਕਾਰ ਦਾ, ਪੰਜ ਜਿਹੜੀਆਂ ਪਹਿਲਾਂ ਸਰਕਾਰਾਂ ਰਹੀਆਂ ਉਹਨਾਂ ਤੋਂ ਇਲਾਵਾ ਨਵੀਂ ਸਰਕਾਰ ਅਸੀਂ ਬਦਲਾਅ ਦੀ ਚਾਹ ਨਾਲ ਬਣਾਈ ਸੀ, ਪਰ ਉਹ ਉਮੀਦਾਂ 'ਤੇ ਖਰੀ ਨਹੀਂ ਉਤਰੀ। ਉਹਨਾਂ ਦਾ ਕਹਿਣਾ ਕਿ ਲਾਅ ਐਂਡ ਆਰਡਰ ਆ ਜਿਹੜਾ ਬੁਰੀ ਤਰ੍ਹਾਂ ਫੇਲ ਹੋਇਆ, ਜਾਂ ਹੋਰ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਬੇਅਦਬੀ ਦੀਆਂ ਹੋ ਗਈਆਂ, ਮੋਰਿੰਡੇ ਦੇ ਵਿੱਚ ਹੋ ਗਈ, ਤੁਹਾਡਾ SGPC ਦੇ ਨਾਲ ਵੀ ਟਕਰਾਅ ਇਸ ਮਸਲੇ 'ਤੇ ਮੁੱਖ ਮੰਤਰੀ ਸਾਹਿਬ ਦਾ ਚੱਲ ਰਿਹਾ, ਤਾਂ ਇਹ ਸਾਰਾ ਮਾਹੌਲ ਜਿਹੜਾ ਬਣ ਰਿਹਾ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਦੇਖੋ ਜੀ, ਇਹ ਸਰਕਾਰ ਬੜੀ ਮਾੜੀ ਹੈ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦਾ ਖਾਣ ਪੀਣ ਬੰਦ ਹੋ ਗਿਆ, ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਲੋਕਾਂ ਦੇ ਮਗਰ ਵੱਡੇ ਵੱਡੇ ਕਾਫਲੇ ਹੁੰਦੇ ਸੀ ਅਤੇ ਅੱਜ ਉਹ ਘਰੇ ਬੈਠ ਗਏ, ਉਹਨਾਂ ਲੋਕਾਂ ਦੇ ਲਈ ਇਹ ਸਰਕਾਰ ਬੜੀ ਮਾੜੀ ਆ ਜਿਹਦਾ ਪਿਓ ਵੀ ਜਿੱਤਦਾ ਸੀ, ਜਿਹਦਾ ਪੁੱਤ ਵੀ ਜਿੱਤਦਾ ਸੀ, ਜਿਹਦੀ ਨੂੰਹ ਵੀ ਜਿੱਤਦੀ ਸੀ, ਜਿਹਦਾ ਸਾਲਾ ਵੀ ਜਿੱਤਦਾ ਸੀ, ਗਾਹਾਂ ਜਿਹਦਾ ਕੋਈ ਸਹੁਰੇ ਦਾ ਜਮਾਈ ਵੀ ਜਿੱਤਦਾ ਸੀ, ਉਹਨਾਂ ਲਈ ਇਹ ਸਰਕਾਰ ਬੜੀ ਮਾੜੀ ਆ। ਕਿਉਂਕਿ ਜਿਨ੍ਹਾਂ ਦੇ ਗੇਟਾਂ ਦੇ ਉੱਪਰ ਵਿਆਹ ਵਰਗਾ ਮਾਹੌਲ ਹੁੰਦਾ ਸੀ, ਹੁਣ ਉਹਨਾਂ ਦੇ ਬਨੇਰਿਆਂ 'ਤੇ ਕਾਮ ਬੋਲਦੇ ਆ, ਇਹ ਸਰਕਾਰ ਉਹਨਾਂ ਲੋਕਾਂ ਲਈ ਬੜੀ ਮਾੜੀ ਆ। ਪਰ ਤੁਸੀਂ ਜਾ ਕੇ ਉਸ ਮਜ਼ਦੂਰ ਨੂੰ ਪੁੱਛੋ ਜਿਹਦਾ 4 ਸਾਲਾਂ ਤੋਂ ਬਿਜਲੀ ਦਾ ਬਿੱਲ ਖੜ੍ਹਾ ਸੀ ਅਤੇ ਉਹਦਾ ਮੀਟਰ ਪੱਟਣ ਦੇ ਕਿਨਾਰੇ ਸੀ, ਰੋਜ਼ ਉਹਨੂੰ ਬਿਜਲੀ ਮਹਿਕਮੇ ਵਾਲੇ ਕਹਿੰਦੇ ਸੀ ਕਿ ਤੇਰਾ ਮੀਟਰ ਪੱਟਿਆ ਜੀ, ਉੱਥੇ ਜਦੋਂ ਸਰਕਾਰ ਆਉਣ ਸਾਰ ਉਹਦਾ ਬਿਜਲੀ ਦਾ ਬਿੱਲ ਬਕਾਇਆ ਵੀ ਮਾਫ਼ ਹੋਇਆ ਅਤੇ ਅਗਲਾ ਬਿੱਲ ਵੀ ਮਾਫ਼ ਹੋਇਆ, ਅਤੇ ਸ਼ਾਇਦ ਉਹਦੇ ਲਈ ਇਹ ਸਰਕਾਰ ਚੰਗੀ ਹੋਵੇ। ਇਹ ਸਰਕਾਰ ਆਮ ਲੋਕਾਂ ਦੇ ਲਈ ਚੰਗੀ ਆ, ਇਹ ਜਿਹੜੇ ਧਨਾੜ ਲੋਕ ਨੇ, ਇਹ ਜਿਹੜੇ ਪੁਰਾਣੇ ਲੀਡਰ ਨੇ, ਇਹ ਉਹਨਾਂ ਲੋਕਾਂ ਦੇ ਲਈ ਇਹ ਸਰਕਾਰ ਮਾੜੀ ਆ, ਆਮ ਲੋਕਾਂ ਦੇ ਲਈ ਇਹ ਸਰਕਾਰ ਬੜੀ ਚੰਗੀ ਆ। ਕਿਉਂਕਿ ਇਸ ਵੇਲੇ ਮੁੱਖ ਮੰਤਰੀ ਕੌਣ ਹੈ? ਇਸ ਵੇਲੇ ਕੋਈ ਲੀਡਰ ਮੁੱਖ ਮੰਤਰੀ ਨਹੀਂ, ਇਸ ਵੇਲੇ ਪੰਜਾਬ ਦਾ ਪੁੱਤ ਆ ਜਿਹੜਾ ਉਹ ਮੁੱਖ ਮੰਤਰੀ ਆ, ਜਿਹਨੂੰ ਕਿਸਾਨ ਦਾ ਦਰਦ ਵੀ ਪਤਾ, ਜਿਹਨੂੰ ਮਜ਼ਦੂਰ ਦਾ ਦਰਦ ਵੀ ਪਤਾ, ਜਿਹਨੂੰ ਛੋਟੇ ਦੁਕਾਨਦਾਰ ਦਾ ਦਰਦ ਵੀ ਪਤਾ, ਜਿਹਨੂੰ ਵਪਾਰੀ ਦਾ ਦਰਦ ਵੀ ਪਤਾ ਕਿ ਕਿਵੇਂ ਇਹਨਾਂ ਪੁਰਾਣੀਆਂ ਸਰਕਾਰਾਂ ਨੇ ਵੱਡੇ ਵੱਡੇ ਜਿਹੜੇ ਕਾਰਖਾਨੇ ਸੀ, ਉਹਨਾਂ ਦੀਆਂ ਫੈਕਟਰੀਆਂ ਸੀ, ਉਹਨਾਂ 'ਚ ਹਿੱਸਾ ਪਾ ਕੇ ਜਾਂ ਤਾਂ ਉਹਨਾਂ ਨੂੰ ਹਿਮਾਚਲ ਭੇਜਦਾ ਜਾਂ ਪੰਜਾਬ 'ਚੋਂ ਉਹਨਾਂ ਨੂੰ ਉੱਜਣ ਲਈ ਮਜਬੂਰ ਕਰਤਾ। ਸੋ ਉਹਨਾਂ ਲੋਕਾਂ ਦੇ ਲਈ ਇਹ ਸਰਕਾਰ ਬੜੀ ਮਾੜੀ ਹੈ। ਪਰ ਮੇਰੇ ਵਰਗੇ ਲੋਕ ਨੇ, ਜਿਹੜੇ ਆਮ ਲੋਕ ਨੇ, ਜਿਹੜੇ ਪੰਜਾਬ ਦਾ ਭਲਾ ਚਾਹੁੰਦੇ ਆ, ਉਹਨਾਂ ਲੋਕਾਂ ਦੇ ਲਈ ਇਹ ਸਰਕਾਰ ਬੜੀ ਚੰਗੀ ਆ, ਉਹਨਾਂ ਲੋਕਾਂ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਬੜਾ ਚੰਗਾ। ਤੁਹਾਡੇ ਵਿਰੋਧੀ ਅਕਾਲੀ ਹੋਣ, ਕਾਂਗਰਸ ਵਾਲੇ ਹੋਣ, ਭਾਜਪਾ ਵਾਲੇ ਹੋਣ, ਸਾਰੇ ਕਹਿੰਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਕੇਜਰੀਵਾਲ। ਦੇਖੋ ਜੀ, ਗੱਲ ਇਹ ਆ ਕਿ ਜਵਾਨ ਉਹਨਾਂ ਦੀ ਆ ਜੋ ਮਰਜ਼ੀ ਕਹੀ ਜਾਣ, ਅਤੇ ਇਹ ਤਾਂ ਜੇ ਤੁਸੀਂ SGPC ਦੀ ਗੱਲ ਕਰੀ ਤਾਂ SGPC ਇੱਥੇ ਆ ਕੇ ਪ੍ਰਚਾਰ ਕਰ ਰਹੀ ਆ। ਕਿ ਕਿਸੇ ਧਾਰਮਿਕ ਸੰਸਥਾ ਦੇ ਮੁਖੀ ਨੂੰ ਚਾਹੀਦਾ ਕਿ ਉਹ ਕਿਸੇ ਰਾਜਨੀਤਿਕ ਪਾਰਟੀ ਦਾ ਪ੍ਰਚਾਰ ਕਰੇ? SGPC ਇਹ ਜਿਹੜੇ ਆਪਣੇ ਜਿਹੜੇ ਜਥੇਦਾਰ ਨੇ, ਜਿਹੜੇ ਸਰਵ ਉੱਚ ਆ ਸਾਡੀ, ਮਤਲਬ ਅਦਾਲਤਾਂ ਤੋਂ ਉੱਪਰ ਦੀ ਵੀ ਜਿਹੜੀ ਸਾਡੀ ਸੰਸਥਾ, ਉਹਦੇ ਜਿਹੜੇ ਪ੍ਰਧਾਨ ਨੇ ਆਪਦੀ ਇਹ ਜੇਬਾਂ 'ਚੋਂ ਕੱਢਦੇ ਰਹੇ ਆ, ਅਤੇ ਕੀ ਉੱਥੇ? ਪਰ ਇੱਕ ਚੀਜ਼ ਇਹ ਆ ਕਿ ਜਦੋਂ ਇੱਕ ਟੀਮ ਹੁੰਦੀ ਹੈ ਨਾ, ਇੱਕ ਟੀਮ ਦਾ ਇੱਕ ਕੈਪਟਨ ਹੁੰਦਾ, ਇੱਕ ਕੋਚ ਹੁੰਦਾ, ਅਤੇ ਬਾਕੀ ਖਿਡਾਰੀ ਹੁੰਦੇ ਆ। ਅਤੇ ਜਦੋਂ ਟੀਮ ਨੇ ਜਿੱਤਣਾ ਹੁੰਦਾ ਤਾਂ ਗੁਰਪ੍ਰੀਤ ਵੀਰੇ, ਉਹ ਟੀਮ ਸਾਰੀ ਮਿਲ ਕੇ ਕੰਮ ਕਰਦੀ ਹੈ। ਅਤੇ ਹੁਣ ਜਦੋਂ ਵਿਰੋਧੀਆਂ ਨੂੰ ਟੀਮ ਹਰਾਉਂਦੀ ਹੈ, ਜਦੋਂ ਟੀਮ ਹਰਾਉਂਦੀ ਹੈ, ਕਿਉਂਕਿ ਜਦੋਂ ਦੇਖੋ ਇੱਕ ਪਰਿਵਾਰ ਆ, ਜੇ ਉਹਨੇ ਪਰਿਵਾਰ ਨੇ ਚੱਲਣਾ ਅਤੇ ਜੇ ਇੱਕਦਮ ਉਹ ਇੱਧਰ ਨੂੰ ਹੋ, ਇੱਕ ਦਾ ਇੱਧਰ ਨੂੰ ਹੋਊਗਾ, ਕਿ ਉਹ ਪਰਿਵਾਰ ਚੱਲੂਗਾ? ਅਤੇ ਜਦੋਂ ਪਰਿਵਾਰ ਮਿਲ ਕੇ ਚੱਲੂਗਾ ਨਾ, ਤਾਂ ਸਮਰਿੱਧੀ, ਖੁਸ਼ਹਾਲੀ, ਤੰਦਰੁਸਤੀ, ਭਾਈਚਾਰਾ, ਪਿਆਰ, ਸਤਿਕਾਰ ਫਿਰ ਹੀ ਪਰਿਵਾਰ 'ਚ ਹੁੰਦਾ। ਅਤੇ ਇਹਨਾਂ ਨੇ ਕਰਿਆ ਕੀ ਆ ਹੁਣ ਤਾਈਂ? ਮੈਂ ਕਹਿੰਦਾ ਇਹ 1 ਸਾਲ ਦੀ ਸਰਕਾਰ 'ਤੇ ਕੰਮ ਕਰ, ਜਿਹੜੇ ਨਿਸ਼ਾਨ ਉਠਾਉਂਦੇ ਆ, ਉਂਗਲਾਂ ਉਠਾਉਂਦੇ ਆ ਕਿ ਆਹ ਨਹੀਂ ਕਰਿਆ, ਆਹ ਨਹੀਂ ਕਰਿਆ, ਮੈਂ ਕਹਿੰਦਾ ਇਹ ਇੱਕ ਬੈਠ ਕੇ ਇਹ ਚੀਜ਼ ਸਾਬਤ ਕਰਦੇ ਨੇ ਕਿ ਜਿੰਨਾ ਇਹਨਾਂ ਨੇ ਹੁਣ ਤਾਈਂ ਨਹੀਂ ਕਰਿਆ, 1 ਸਾਲ 'ਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਉਹ ਕਰਕੇ ਦਿਖਾਤਾ, ਅਤੇ ਹਲੇ ਤਾਂ ਬਾਕੀ 4 ਸਾਲ ਟਰਮ ਦੇ ਪਏ ਆ, ਅਤੇ ਅਗਲੇ 4 ਸਾਲਾਂ ਦੇ ਵਿੱਚ ਪੰਜਾਬ ਦੇ ਲੋਕ ਆਪਣੇ ਮੂੰਹੋਂ ਬੋਲਣਗੇ ਕਿ ਹਾਂ, ਜੇ ਅਸੀਂ ਭਗਵੰਤ ਮਾਨ ਨੂੰ ਚੁਣਿਆ ਸੀ ਤਾਂ ਅੱਜ ਉਹਨੇ ਸਾਡਾ ਸਿਰਾ ਜਿਹੜਾ ਫਕਰ ਨਾਲ ਉੱਚਾ ਕਰਿਆ। ਜੇ ਗੱਲ ਕਰੀਏ ਤੁਹਾਡੀ ਪਾਰਟੀ ਦੇ ਇੱਕ ਮੰਤਰੀ ਦੀ, ਵੀਡੀਓ ਬਾਰੇ ਬੜਾ ਚਰਚਾ ਚੱਲ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ, ਲਾਲਚੰਦ ਕਟਾਰੂ ਚੱਕ ਦੀ, ਉਹਨਾਂ ਦੇ ਜਿਹੜੇ ਦੂਜੇ ਪਾਰਟਨਰ ਕਿਹਾ ਜਾਂਦਾ ਵੀ, ਉਹ ਭਾਜਪਾ ਦੇ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤੀ ਹੈ ਮਨਜਿੰਦਰ ਸਿਰਸਾ ਨੇ ਕਿ ਇਹ ਬੰਦੇ ਨਾਲ ਇਹ ਕੁਛ ਹੋਇਆ,
ਇਹ ਮਸਲੇ ਦੇ ਉੱਤੇ ਤੁਹਾਡੀ ਪਾਰਟੀ ਨੂੰ ਵਿਰੋਧੀ ਪਾਰਟੀਆਂ ਨੇ ਇਸ ਚੋਣ ਦੇ ਵਿੱਚ ਬੜੇ ਤਰੀਕੇ ਦੇ ਨਾਲ ਟਾਰਗੇਟ ਕੀਤਾ ਜਾ ਰਿਹਾ। ਦੇਖੋ ਜੀ, ਜੇ ਕੋਈ ਇਸ ਤਰ੍ਹਾਂ ਦੀ ਵੀਡੀਓ ਹੋਊਗੀ, ਚਲੋ ਉਹ ਲੜਕਾ ਸਾਹਮਣੇ ਆਇਆ ਵੀ, ਜੇ ਉਹਦੇ 'ਚ ਕੋਈ ਤੱਥ ਸਹੀ ਸਾਬਤ ਹੋਣਗੇ ਤਾਂ ਪੰਜਾਬ ਦੇ ਮੁੱਖ ਮੰਤਰੀ ਜ਼ਰੂਰ ਉਸ ਚੀਜ਼ 'ਤੇ ਕਾਰਵਾਈ ਕਰਨਗੇ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਕਿਸੇ ਨੂੰ ਇਸ ਤਰ੍ਹਾਂ ਦੇ ਬੰਦੇ ਨੂੰ ਜਿਹੜਾ ਉਹ ਬਣਦੀ ਕਾਰਵਾਈ ਉਹਨਾਂ ਨੇ ਕਰੀ ਆ। ਜਦੋਂ ਇਹ ਤੱਥ ਸਾਹਮਣੇ ਆਉਣਗੇ ਤਾਂ ਜ਼ਰੂਰ ਮੁੱਖ ਮੰਤਰੀ ਸਾਹਿਬ ਉਸ ਚੀਜ਼ 'ਤੇ ਸਖ਼ਤ ਕਾਰਵਾਈ ਹੈ ਜਿਹੜੀ ਉਹ ਕਰਨਗੇ। ਜੇ ਤੁਹਾਡੀ ਗੱਲ ਕਰੀਏ, ਤੁਸੀਂ ਭਦੌੜ ਹਲਕੇ ਤੋਂ ਜਿੱਤੇ ਹੋ, ਪਰ ਉੱਥੇ ਵੀ ਤੁਹਾਡੇ ਜਿਹੜੇ ਨੇੜੇ ਤੇੜੇ ਪਿੰਡਾਂ ਦੇ ਸਰਪੰਚ ਨੇ ਜਾਂ ਫਿਰ ਤੁਸੀਂ ਇੱਕ ਜਿਹੜਾ ਸਰਪੰਚ ਦੇ ਵੱਲੋਂ, ਸਹਿਣੇ ਦੇ ਸਰਪੰਚ ਦੇ ਵੱਲੋਂ ਹੁਣ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਮੁਅੱਤਲ ਕਰਵਾ ਦਿੱਤਾ ਗਿਆ, ਸਿੱਧੇ ਇਲਜ਼ਾਮ ਤੁਹਾਡੇ 'ਤੇ ਲੱਗ ਰਹੇ ਆ। ਦੇਖੋ ਜੀ, ਗੱਲ ਇਹ ਆ ਕਿ ਨਾ ਤਾਂ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ, ਨਾ ਹੀ ਮੈਂ ਕਦੇ ਕਿਸੇ ਨਾਲ ਵੈਰ ਵਿਰੋਧਤਾ ਰੱਖਦਾ, ਕਿਉਂਕਿ ਮੇਰੇ ਮਾਂ ਬਾਪ ਨੇ ਇੱਕ ਚੀਜ਼ ਸਿਖਾਈ ਹੈ ਕਿ ਜਿੰਨਾ ਅਸੀਂ ਨਿਮਰ ਹੋ ਕੇ ਚੱਲਾਂਗੇ ਉਨੇ ਹੀ ਲੋਕ ਸਾਨੂੰ ਸਤਿਕਾਰ ਦੇਣਗੇ। ਮੈਂ ਕਿਸੇ ਨੂੰ ਮੁਅੱਤਲ ਕਰਾਉਣ ਵਾਲਾ ਕੌਣ ਹਾਂ ਜੀ? ਕਿਸੇ ਨੇ ਕੁਛ ਗਲਤ ਕਰਿਆ, ਵਿਭਾਗ ਨੇ ਉਹਦੇ 'ਤੇ ਕਾਰਵਾਈ ਕਰੀ, ਮੇਰਾ ਉਹਦੇ 'ਚ ਕੋਈ ਲੈਣਾ ਦੇਣਾ ਹੀ ਨਹੀਂ। ਔਰ ਜਿਹੜੇ ਬੰਦੇ ਦੀ ਦਰਖਾਸਤ 'ਤੇ ਉਹ ਕਾਰਵਾਈ ਕਰੀ ਆ, ਸ਼ਾਇਦ ਉਹ ਕਾਂਗਰਸੀ ਬੰਦਾ ਹੀ ਆ, ਤਾਂ ਤੁਸੀਂ ਜਾ ਕੇ ਉਸ ਬੰਦੇ ਦੀ ਵੀਡੀਓ ਉਹਨੂੰ ਪੁੱਛ ਲਿਓ ਕਿ ਭਾਈ ਤੂੰ ਕਿਉਂ ਦਰਖਾਸਤ ਦਿੱਤੀ ਸੀ। ਸ਼ਾਇਦ 2022 ਦੇ ਵਿੱਚ ਉਹਨੇ ਦਰਖਾਸਤ ਦਿੱਤੀ ਹੋਣੀ ਆ, ਅਤੇ ਉਹ ਕਾਂਗਰਸੀ ਬੰਦਾ, ਕਾਂਗਰਸ ਦਾ ਅਹੁਦੇਦਾਰ ਆ, ਉਹ 22 ਪ੍ਰਧਾਨ ਆ ਇਹਦਾ ਬਲਾਕ ਸਮਿਤੀ ਦਾ ਕਾਂਗਰਸ। ਉਹ ਸਰਪੰਚ ਨੇ ਇੱਕ ਇੰਟਰਵਿਊ ਦਿੱਤਾ ਜਿਹਦੇ ਵਿੱਚ ਸਰਪੰਚ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਬੰਦੇ ਦੀ ਦਰਖਾਸਤ ਕਹਿ ਰਹੇ ਹੋ ਤੁਸੀਂ, ਉਹ ਬੰਦੇ ਨੇ ਤਾਂ ਮੇਰੇ ਨਾਲ ਫੋਨ 'ਤੇ ਗੱਲ ਕੀਤੀ ਹੈ ਕਿ ਮੈਂ ਅਜਿਹੀ ਕੋਈ ਕਾਰਵਾਈ ਨਹੀਂ ਕੀਤੀ ਜਾਂ ਤੁਹਾਡੇ ਖਿਲਾਫ਼ ਸ਼ਿਕਾਇਤ ਨਹੀਂ ਦਿੱਤੀ। ਇਹ ਉਹਨਾਂ ਦਾ ਕਹਿਣਾ ਕਿ ਜਿਹੜੇ ਦਰਖਤਾਂ ਨੂੰ ਲੈ ਕੇ ਮੁੱਦਾ ਬਣਿਆ ਨਾ, ਅਤੇ ਉਹ ਦਰਖਤਾਂ ਕਹਿੰਦੇ ਅਸੀਂ ਗੁਰਦੁਆਰਿਆਂ ਨੂੰ ਦਿੱਤੇ ਸੀ, ਉਹਦੀਆਂ ਅਸੀਂ ਸਾਰੀਆਂ ਕਾਰਵਾਈਆਂ ਜਿਹੜੀਆਂ ਕਾਨੂੰਨੀ ਤੌਰ 'ਤੇ ਬਣਦੀਆਂ ਮਤੇ ਪਾਏ ਹੋਏ। ਮੈਨੂੰ ਦੇਖੋ ਇਸ ਚੀਜ਼ ਬਾਰੇ ਨਹੀਂ ਪਤਾ ਕਿ ਦਰਖਤ ਕਿਹਨੂੰ ਦਿੱਤੇ ਆ ਜਾਂ ਮਤੇ ਕਿਹਨੂੰ ਪਏ ਆ, ਇਹ ਜਾ ਕੇ ਤੁਸੀਂ ਉਸ ਬੰਦੇ ਨੂੰ ਪੁੱਛੋ, ਉਹਦਾ ਇੰਟਰਵਿਊ ਕਰੋ ਜਿਹੜੇ ਬੰਦੇ ਨੇ ਕਾਰਵਾਈ ਲਈ ਐਪਲੀਕੇਸ਼ਨ ਦਿੱਤੀ, ਕਿਉਂਕਿ ਮਸਲਾ ਤੁਹਾਡੇ ਤੋਂ ਸ਼ੁਰੂ ਹੋਇਆ ਸੀ। ਮਸਲਾ ਨਹੀਂ ਸ਼ੁਰੂ ਹੋਇਆ ਜੀ, ਦੇਖੋ ਜੇ ਮੈਨੂੰ ਬਿਨਾਂ ਗੱਲ ਤੋਂ ਘੜੀਸੀ ਜਾਓਗੇ ਤਾਂ ਮੈਂ ਅਸੀਂ ਉਹ ਘੜੀਸ ਰਹੇ ਹਾਂ। ਨਹੀਂ ਨਹੀਂ, ਕੋਈ ਵੀ ਚਾਹੇ ਮੈਂ ਤੁਹਾਨੂੰ ਨਹੀਂ ਕਹਿ ਰਿਹਾ। ਦੇਖੋ ਮੈਂ ਜਿਹੜੇ ਮਸਲੇ ਦੇ ਵਿੱਚ, ਮੈਂ ਹੈ ਨਹੀਂ ਦੋ ਬੰਦਿਆਂ ਦੀ ਕੋਈ ਆਪਸੀ ਉਹਨਾਂ ਦੀ ਰੰਜਿਸ਼, ਔਰ ਦੋਨੋਂ ਹੀ ਬੰਦੇ ਕਾਂਗਰਸ ਦੇ ਆ, ਇੱਕ ਬੰਦਾ ਦਰਖਾਸਤ ਦਿੰਦਾ ਉਹਦੇ ਵਿਭਾਗ ਕਾਰਵਾਈ ਕਰ ਦਿੰਦਾ, ਠੀਕ ਹੈ ਜੀ, ਤਾਂ ਮੇਰਾ ਉਹਦੇ 'ਚ ਕੀ ਰੋਲ ਰਹਿ ਗਿਆ? ਇੱਕ ਦਿਨ ਵੀ ਕੋਈ ਵਿਭਾਗ ਦਾ ਅਫਸਰ ਮੈਨੂੰ ਕਹੇ ਕਿ ਮੈਂ ਫੋਨ ਕਰਕੇ ਇਹ ਕਿਹਾ ਕਿ ਇਹਤੇ ਕਾਰਵਾਈ ਕਰੋ, ਇੱਕ ਦਿਨ ਵੀ ਠੀਕ ਹੈ। ਮੈਂ ਕਿਸੇ ਨਾਲ ਕੋਈ ਇਸ ਤਰ੍ਹਾਂ ਦਾ ਵੈਰ ਵਿਰੋਧ ਤਾਂ ਨਹੀਂ। ਮੈਂ ਇੱਕ ਚੀਜ਼ ਕਹਿਣਾ ਕਿ ਮੇਰੇ ਭਦੌੜ ਦੇ ਲੋਕਾਂ ਨੇ ਮੈਨੂੰ ਮਾਣ ਬਖਸ਼ਿਆ ਅਤੇ ਉਹਨਾਂ ਲਈ ਕੰਮ ਕਰਨਾ ਮੇਰੀ ਜ਼ਿੰਮੇਦਾਰੀ ਆ। ਨਵੇਂ ਆ, ਕਿਤੇ ਕਮੀਆਂ ਜ਼ਰੂਰ ਰਹਿ ਸਕਦੀਆਂ, ਪਰ ਉਹਨਾਂ ਜੇ ਕਿਤੇ ਕਮੀਆਂ ਵੀ ਆ ਕੰਮ ਦੇ ਲਈ ਜਾਂ ਵਿਕਾਸ ਦੇ ਲਈ, ਉਹਨਾਂ ਕਮੀਆਂ ਨੂੰ ਦੂਰ ਕਰਾਂਗੇ। ਕਰੋੜਾਂ ਰੁਪਈਆਂ ਦੀ ਜਿਹੜੇ ਹਲਕੇ ਦੇ ਲਈ ਅਸੀਂ ਫੰਡ ਲੈ ਕੇ ਆਏ ਹਾਂ, ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਧਾਲੀਵਾਲ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਕਿ ਮੇਰੇ ਇੱਕ ਬੋਲ 'ਤੇ ਉਹਨਾਂ ਨੇ 2,40,00,000 ਦਾ ਸਾਡੇ ਪਿੰਡਾਂ ਨੂੰ ਜਿਹੜਾ ਗ੍ਰਾਂਟ ਦਿੱਤੀ ਆ, ਠੀਕ ਆ ਜੀ, 2.5 ਕਰੋੜ ਦੀ ਇੱਕ ਗ੍ਰਾਂਟ ਆਈ ਆ, 10 ਸਾਡੇ ਜਿਹੜੇ ਖੇਡ ਗਰਾਊਂਡ ਬਣ ਰਹੇ ਨੇ ਪਿੰਡਾਂ ਦੇ ਵਿੱਚ, ਅਸੀਂ ਜੰਗੀਆਂ ਨੇ ਇੱਕ ਪ੍ਰੋਜੈਕਟ ਲਗਾ ਰਹੇ ਹਾਂ, ਕਾਰਵਾਈ ਉਹ 'ਤੇ ਵੀ ਚੱਲ ਰਹੀ ਆ, ਜਿਹੜਾ 24 ਕਰੋੜ ਰੁਪਈਏ ਦਾ, ਜਿਹਦੇ 'ਤੇ ਸਾਡੇ ਏਰੀਏ ਦੇ ਅਤੇ ਬਠਿੰਡੇ ਦੇ ਬਰਨਾਲਾ ਸੰਗਰੂਰ ਦੇ ਕਿਸਾਨਾਂ ਨੂੰ ਬੜਾ ਉੱਥੇ ਫਾਇਦਾ ਮਿਲਣਾ। ਪਨਸੀਡ ਦਾ ਜਿਹੜਾ ਬੀਜ ਬਣਾਉਣ ਵਾਲਾ ਪ੍ਰੋਜੈਕਟ ਆ, ਉਹ ਸਾਡੀ ਕੋਸ਼ਿਸ਼ ਅਸੀਂ ਉੱਥੇ ਲਵਾ ਰਹੇ ਹਾਂ। ਸੋ ਮੈਂ ਤਾਂ ਲੋਕਾਂ ਦੇ ਲਈ ਕੰਮ ਕਰਨ ਦੇ ਲਈ ਆਇਆ ਜੀ ਦਿਨ ਰਾਤ। ਮੈਂ ਤਾਂ ਇਹ ਆ ਵੀ ਜੇ ਮੈਨੂੰ ਲੋਕ ਕਹਿਣਗੇ ਕਿ ਤੂੰ ਸਾਡੇ ਨਾਲ ਇੱਥੇ ਖੜ੍ਹ ਕੇ ਕੰਮ ਕਰ, ਉੱਥੇ ਵੀ ਕਰਾਂਗੇ, ਪਰ ਇੱਕ ਚੀਜ਼ ਆ ਕਿ ਬੱਚਿਆਂ ਜੇ ਕਿਤੇ ਕਮੀਆਂ ਰਹਿ ਵੀ ਗਈਆਂ ਤਾਂ ਉਹਨਾਂ ਨੂੰ ਪੂਰਾ ਕਰਾਂ, ਕਿਉਂਕਿ ਹਲੇ ਤਾਂ ਅਸੀਂ ਨਵੇਂ, ਹਲੇ ਤਾਂ ਚੱਲਣਾ ਸ਼ੁਰੂ ਹੀ ਕਰਿਆ, ਠੀਕ ਆ ਜੀ। ਮੈਂ ਕਦੇ ਵੀ ਗੁਰਪ੍ਰੀਤ ਵੀਰੇ, ਮੈਂ ਕਦੇ ਵੀ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ ਕਿ ਅਸੀਂ ਵੈਰ ਵਿਰੋਧ ਤਾਂ ਕਦੇ ਕਿਸੇ ਨਾਲ ਰੱਖੀ ਨਹੀਂ। ਤੁਸੀਂ ਸਾਨੂੰ ਕਵਰ ਕਰਿਆ ਹੋਣਾ 20 ਫਰਵਰੀ ਨੂੰ ਜਦੋਂ ਇਲੈਕਸ਼ਨ ਸੀ, ਤਾਂ 10:53 'ਤੇ ਭਦੌੜ ਦੀ 3 ਕੋਣੀ 'ਤੇ ਉਹਨਾਂ 20-25 ਕਾਂਗਰਸ ਦੇ ਮੁੰਡਿਆਂ ਨੇ ਸਾਡੇ 'ਤੇ ਹਮਲਾ ਕਰਿਆ। ਪੂਰੇ ਨੈਸ਼ਨਲ ਮੀਡੀਆ 'ਚ, ਪੰਜਾਬ ਦੇ ਮੀਡੀਆ ਨੇ ਮੇਰਾ ਉੱਥੇ ਪੱਖ ਰੱਖਿਆ ਕਿ ਹੈ ਨਾ ਵੀ ਇਸ ਤਰ੍ਹਾਂ। ਤੁਸੀਂ ਜਾ ਕੇ ਪ੍ਰਸ਼ਾਸਨ ਨੂੰ, ਉਹਨਾਂ ਪਰਿਵਾਰਾਂ ਦੇ ਮੁੰਡਿਆਂ ਨੂੰ, ਉਹਨਾਂ ਪਰਿਵਾਰਾਂ ਨੂੰ ਜਾ ਕੇ ਉਹਨਾਂ ਦਾ ਵੀਡੀਓ ਕਰਕੇ ਪੁੱਛ ਲਓ ਕਿ ਲਾਭ ਸਿੰਘ ਉੱਗੋ ਕਿ ਨਹੀਂ, ਜਾਂ ਸਰਕਾਰ ਆਉਣ ਦੇ ਕਰਕੇ ਕਦੇ ਅਸੀਂ ਧੌਂਸ ਰੱਖੀ ਉਹਨਾਂ 'ਤੇ ਕਿ ਭਾਈ ਅਸੀਂ SHO ਨੂੰ ਕਿਹਾ ਹੋਵੇ ਵੀ ਉਹਨਾਂ ਨੂੰ ਚੱਕ ਲਿਆ, ਅਸੀਂ DSP ਨੂੰ ਕਿਹਾ ਹੋਵੇ ਕਿ ਉਹਨਾਂ ਨੂੰ ਭਾਈ ਟੰਗ ਦੇ, ਅਸੀਂ SSP ਨੂੰ ਕਿਹਾ ਹੋਵੇ ਕਿ ਉਹਨਾਂ 'ਤੇ ਕਾਰਵਾਈ ਕਰ। 1.25 ਸਾਲ, ਦੂਸਰਾ ਸਾਲ ਸ਼ੁਰੂ ਹੋ ਗਿਆ, ਅੱਜ ਤਾਈਂ ਅਸੀਂ ਉਹਨਾਂ ਮੁੰਡਿਆਂ 'ਤੇ ਕੋਈ ਕਾਰਵਾਈ ਕਰਾਉਣ ਦਾ ਇੱਕ ਵਾਰੀ ਵੀ ਫੋਨ ਨਹੀਂ ਕਰਿਆ, ਕਿਉਂਕਿ ਮੈਂ ਗੁਰਪ੍ਰੀਤ ਉਹਨਾਂ ਚੀਜ਼ਾਂ ਲਈ ਆਇਆ ਹੀ ਨਹੀਂ ਕਿ ਯਾਰ ਮੈਂ ਸੋਚੀ ਜਾਵਾਂ ਕਿ ਜਿਨ੍ਹਾਂ ਨੇ ਮੇਰੇ 'ਤੇ ਹਮਲਾ ਕਰਿਆ ਸੀ ਅਸੀਂ ਉਹਨੂੰ ਚੱਕਵਾ ਦਈਏ, ਉਹ ਸਾਡਾ ਫਲਾਨਾ ਵਿਰੋਧੀ ਅਸੀਂ ਉਹਨੂੰ ਚੱਕਵਾ ਦਈਏ। ਮੈਂ ਉਹਨਾਂ ਚੀਜ਼ਾਂ 'ਤੇ ਆਪਣਾ ਦਿਮਾਗ ਖਰਾਬ ਕਿਉਂ ਕਰਾਂ? ਮੈਂ ਲੋਕਾਂ ਨੂੰ ਵੀ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੂੰਗਾ ਕਿ ਮੇਰੀ ਕਿਸੇ ਨਾਲ ਕੋਈ ਤਲਕ ਨਹੀਂ, ਮੇਰੀ ਕਿਸੇ ਨਾਲ ਕੋਈ ਵੈਰ ਵਿਰੋਧ ਤਾਂ ਨਹੀਂ। ਮੈਂ ਕੰਮ ਕਰਨਾ ਹੈ ਮੇਰੇ ਭਦੌੜ ਹਲਕੇ ਦੀ, ਅਤੇ ਉਹ ਕੰਮਾਂ ਦੇ ਲਈ ਮੈਂ ਦਿਨ ਰਾਤ ਹਾਜ਼ਰ ਹਾਂ। ਜਾ ਕੇ ਤੁਸੀਂ ਉਹਨਾਂ ਕਾਂਗਰਸੀ
ਬੰਦਿਆਂ ਦੀ ਵੀਡੀਓ ਵੀ ਕਰਿਓ ਜਿਨ੍ਹਾਂ ਨੇ ਉਹ ਐਪਲੀਕੇਸ਼ਨ ਦਿੱਤੀ ਸੀ, ਉਹਨਾਂ ਪਰਿਵਾਰਾਂ ਦੀ ਭਦੌੜ ਵੀ ਵੀਡੀਓ ਕਰ ਲਿਓ ਕਿ ਜੇ ਅਸੀਂ ਲਵ ਸਿੰਘ ਗੁੱਗੋ ਕਹਿੰਦੇ ਇੱਕ ਦਿਨ ਵੀ ਉਹਨਾਂ ਨੂੰ ਪ੍ਰਸ਼ਾਸਨ ਦਾ ਡਰ ਦਵਾਇਆ ਹੋਵੇ ਜਿਹਨੇ ਸਾਡੇ 'ਤੇ ਹਮਲਾ ਕੀਤਾ। ਮੈਂ ਇੱਕ ਚੀਜ਼ ਕਹਿਣਾ ਕਿ ਦੇਖੋ, ਮੈਂ ਇੱਥੋਂ ਤੱਕ ਆਇਆ, ਮੇਰੀ ਕੋਈ ਔਕਾਤ ਨਹੀਂ ਸੀ, ਮੇਰੇ ਲੋਕਾਂ ਨੇ ਅਤੇ ਮੇਰੇ ਵਾਹਿਗੁਰੂ ਨੇ ਮੈਨੂੰ ਇੱਥੋਂ ਤੱਕ ਲੈ ਕੇ ਆਉਂਦਾ। ਮੈਂ ਜਵਾਬ ਦੇ ਮੇਰੇ ਲੋਕਾਂ ਨੂੰ ਹਾਂ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ, ਅਤੇ ਮੈਂ ਉਹ ਜਵਾਬ ਦੇ ਮੇਰੇ ਉਸ ਪਰਮਾਤਮਾ ਨੂੰ ਹਾਂ ਜਿਹਦੀ ਦਰਗਾਹ 'ਚ ਜਾ ਕੇ ਸਾਰਾ ਹਿਸਾਬ ਕਿਤਾਬ ਆਖਰ ਦੇ ਵਿੱਚ ਹੋਣਾ। ਇੱਥੇ ਮੀਡੀਆ 'ਤੇ, ਸੋਸ਼ਲ ਮੀਡੀਆ 'ਤੇ ਕੋਈ ਵੀ ਉੱਚੀ ਬੋਲ ਕੇ, ਕੋਈ ਵੀ ਇੱਦਾਂ ਟੇਬਲਾਂ 'ਤੇ ਹੱਥ ਮਾਰ ਕੇ, ਪੱਟਾਂ 'ਤੇ ਹੱਥ ਮਾਰ ਕੇ ਕਹੀ ਜਾਵੇ ਕਿ ਲਵ ਸਿੰਘ ਗੁੱਗੋ ਕਿਨੇ ਆਹ ਕਰਤਾ, ਉਹ ਮੇਰਾ ਮਾਲਕ ਜਾਣਦਾ ਕਿ ਅਸੀਂ ਕਿਹਦੇ ਖਿਲਾਫ ਕੀ ਕਰਦੇ ਹਾਂ। ਮੈਂ ਮੇਰੇ ਭਦੌੜ ਦੇ ਲੋਕਾਂ ਦੀ ਸੇਵਾ ਕਰਨ ਦੇ ਲਈ ਆਇਆ, ਅਤੇ ਇਹ ਚੀਜ਼ ਨੂੰ ਸਾਬਿਤ ਕਰਾਂਗੇ ਕਿ ਜੇ ਕਮੀਆਂ ਕਿਤੇ ਹੈ ਵੀ ਆ ਬੱਚਿਆਂ 'ਚ ਤਾਂ ਆਪਣੇ 'ਚ ਉਹ ਅਸੀਂ ਦੂਰ ਕਰਾਂਗੇ। ਵਿਕਾਸ ਦੇ ਲਈ ਕੰਮ ਕਰਨਾ ਹੈ, ਕੰਮ ਕਰਕੇ ਰਵਾਂਗੇ। ਭਦੌੜ ਦੇ ਲੋਕਾਂ ਨੇ ਜਿਹੜਾ ਵਿਸ਼ਵਾਸ ਮੇਰੇ 'ਤੇ ਕਰਿਆ ਉਦੋਂ ਵੱਧ ਕਰਕੇ ਦਿਖਾਵਾਂਗੇ, ਕਿਉਂਕਿ ਉਹਨਾਂ ਨੇ ਸਾਨੂੰ ਇੱਥੇ ਬਿਠਾਇਆ। ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਲਵ ਸਿੰਘ ਉਗੋਕੇ, ਵਿਧਾਇਕ ਹਲਕਾ ਭਦੌੜ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ। ਉਮੀਦ ਆ ਤੁਹਾਨੂੰ ਪਸੰਦ ਆਈ ਹੋਵੇਗੀ। ਬਾਕੀ ਖਬਰਾਂ ਅਤੇ ਅਪਡੇਟਸ ਦੇ ਲਈ ਅਤੇ ਹੋਰ ਇੰਟਰਵਿਊ ਦੇਖਣ ਲਈ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।